गया यू टर्न, ठीक है। अगे एयरपोर्ट का एरिया शुरू हो गया, ये आ गया यू टर्न। सिर्फ एयरपोर्ट जाना से अगे रास्ता है, असी इतों लेना है यू टर्न वापसी। ਇਹ ਅਸੀਂ ਜਦੋਂ ਵਾਪਸੀ ਯੂ ਟਰਨ ਲੈਂਦੇ ਹਾਂ ਨਾ, ਅਤੇ ਇੱਥੇ ਹੁਣ ਬੋਰਡ ਲੱਗਾ ਹੋਏਗਾ ਠਲੀਆਂ ਲਾਹੌਰ ਇਸਲਾਮਾਬਾਦ, ਅਤੇ ਅਸੀਂ ਜਿਵੇਂ ਹੀ ਉਹ ਪਹਿਨੇ ਹਾਂ ਨਾ ਉਹਦੇ 'ਤੇ, ਅੱਲਾ ਤੁਹਾਡਾ ਭਲਾ ਕਰੇ, ਕੀ ਨਾਮ ਹੈ ਉਹਦਾ, ਲਾਹੌਰ। ਇਹ ਆ ਗਏ ਦੋ ਬੋਰਡ, ਲਾਹੌਰ ਇਸਲਾਮਾਬਾਦ, ਠੀਕ ਹੈ। ਇਹ ਅਸੀਂ ਲਾਹੌਰ 'ਤੇ ਪੈ ਗਏ, ਔਰ ਲਾਹੌਰ ਤੋਂ ਪੈਂਦੇ ਨਾਲ ਹੀ ਜਿਹੜਾ ਨਾ ਇਹ ਥੱਲੇ ਗਲਾ ਆਏਗਾ, ਗਲੇ ਤੋਂ ਕ੍ਰਾਸ ਕਰਾਂਗੇ ਅਸੀਂ, ਅਤੇ ਗਲਾ ਕ੍ਰਾਸ ਕਰਦੇ ਨਾਲ ਹੀ ਉਹ ਏਰੀਆ ਸ਼ੁਰੂ ਹੋ ਜਾਏਗਾ। ਇਹ ਤੁਹਾਨੂੰ ਇਸ ਤਰ੍ਹਾਂ ਸਮਝਣ ਵਾਸਤੇ ਆਸਾਨੀ ਹੋਏਗੀ। ਇਹ ਆ ਜਾਏਗਾ ਜੀ ਅੱਗੇ, ਅੱਲਾ ਤੁਹਾਡਾ ਭਲਾ ਕਰੇ। ਇਹ ਆ ਗਿਆ ਜੀ ਗਲਾ, ਐਸੀ ਨਿਕਲ ਆਏ ਠਲੀਆਂ ਇੰਟਰਚੇਂਜ 'ਤੇ ਜਿਹੜਾ ਰਸਤਾ ਜਾਂਦਾ। ਇਹ ਅਸੀਂ ਜਦੋਂ ਮੋੜ ਮੁੜਦੇ ਹਾਂ ਨਾ ਇੱਥੋਂ, ਇਹ ਟੋਪ ਸਿਟੀ ਦਾ ਐਚ ਬਲੋਕ ਹੈ, ਅਤੇ ਇਹਦੇ ਬਾਅਦ ਇਹ ਜਿੱਥੇ ਮੁੱਕਦਾ ਉਹ ਸਾਹਮਣੇ ਆ ਗਈ ਕੈਪੀਟਲ ਵੈਲੀ। ਇਹ ਕਿਹਦੀ ਇੰਟਰਸ ਹੈ ਇਹਦੀ? ਅੱਛਾ, ਐਚ ਬਲੋਕ ਦੀ ਇੰਟਰਸ। ਇਹ ਜਿਹੜਾ ਅੰਡਰ ਪਾਸ ਵਾਲੀ ਰੋਡ ਥੱਲੇ ਜਾ ਰਹੀ, ਇਹ ਜਿਹੜੀ ਥੱਲੇ ਵਾਲੀ ਰੋਡ ਹੈ ਕਿੱਥੋਂ ਆ ਰਹੀ? ਅੱਛਾ, ਕਾਰਗੋ ਰੋਡ ਹੈਗੀ ਹੈ। ਇਹ ਆ ਗਈ ਤੁਹਾਡੀ ਉਹ ਲੋਕੇਸ਼ਨ ਕੈਪੀਟਲ ਵੈਲੀ ਦੀ। ਇਹ ਆ ਗਿਆ ਕੱਟ, ਇਹ ਇੱਥੋਂ ਅਸੀਂ ਇੰਝ ਮੁੜਾਂਗੇ ਅਤੇ ਨਾਲ ਹੀ ਉੱਪਰ ਚੜ੍ਹ ਜਾਂਗੇ। ਇਹ ਇਹ ਕੱਟ ਆ ਗਿਆ, ਇੱਥੋਂ ਅਸੀਂ ਕਰਾਂਗੇ ਟੋਟਾ 1 ਬੇ 8 20 8 60। ਇਹ ਅਸੀਂ ਕਰ ਲਿਆ 1 ਬੇ ਅਤੇ ਇਹ ਸਾਹਮਣੇ ਆ ਗਿਆ ਉਹਦਾ ਟੋਟਾ। ਠੀਕ ਹੋ ਗਿਆ, ਇਹ ਆ ਗਿਆ ਇਹਦਾ ਗੇਟ। ਇੱਥੇ ਹੁਣ ਵੀਡੀਓ ਕਰਨ ਲੱਗਾ ਮੈਂ ਬੰਦ।